ਸਾਬਕਾ ਪੁਲਿਸ ਕਿਉਂਕਿ ਸਾਹਮਣੇ ਸੁਰਿੰਦਰ ਡਾਵਰ ਕਾਂਗਰਸੀ ਐਮਐਲਏ ਜਿਹੜਾ ਹੈਗਾ ਉਹ ਗੁੰਡਿਆਂ ਦੇ ਨਾਲ ਖੜਾ। स्वागत है जी, मैं थोड़ा अपना रिपोर्टर रिंकू गर्चा। सो असी अज लुधियाने दे सी पी दफ्तर के मूहरे खड़े हैं कि जिथे एक बच्ची जिस दे नाल छेड़छाड़ करन दा जिहड़ा मामला साडे सामने आया है। सो असी गलबात पूरी वारदात की होई है असीं गलबात करदे हां। प्लस कुड़ी वालों दरखास्तां दित्तियां गईयां ने सिप्पी साहब दे भी सिप्पी साहब वालों एक लवलीन वालों एक रजिंदर सिंह वालों दरखास्त दित्ती गई है पर इत्थे कोई कार्रवाई नहीं हो रही। जिंदा यूआईडी नंबर है पिछे लगा जी सारा मिला के ही होना वा सर ਤੁਹਾਡੇ ਕੋਲ ਵੀ ਆਏ ਨੇ ਮੈਨੂੰ ਮਿਲੇ ਆਪਣੇ ਧਰਮਾਂ ਦਾ ਨਹੀਂ ਨਹੀਂ ਇਹ ਸਾਡੀ ਸਰਕਾਰ ਦਾ ਕਈ ਸਾਡੀ ਮੈਨੂੰ ਸਾਡੇ ਕੋਲ ਮਿਲੇ ਵਾਸਤਵ ਗਏ ਨੇ ਤੁਹਾਡੇ ਕੋਲ ਇਹ ਸਾਬਕਾ ਅਧਿਕਾਰੀ ਸਾਬਕਾ ਅਧਿਕਾਰੀ ਨੇ ਡੀਐਸ ਕਮਿਸ਼ਨਰ ਤੋਂ ਪ੍ਰੋਪਰ ਸਰ ਸਰ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਗਏ ਕਮਿਸ਼ਨਰ ਸਾਹਿਬ ਨੇ ਇਹ ਤੁਹਾਨੂੰ ਯੂਆਈਡੀ ਨੰਬਰ ਦੇ ਦਿੰਦੇ ਨੇ ਸਰ ਕੰਪਲੇਨ ਮੇਰੀ ਗੱਲ ਤਾਂ ਸੁਣ ਲਓ ਸੁਣ ਲਓ ਹਾਂਜੀ ਕਮਿਸ਼ਨਰ ਸਾਹਿਬ ਨੂੰ ਮੈਂ ਹੀ ਦੱਸਣਾ ਤੇ ਸਰ ਮੇਰੇ ਕੋਲ ਆਏ ਨੇ ਆ ਇਹਨਾਂ ਦੀ ਪ੍ਰੋਬਲਮ 2 ਮਹੀਨੇ ਹੋ ਗਏ ਤੁਹਾਡੇ ਕੋਲ ਕਮਿਸ਼ਨਰ ਸਾਹਿਬ ਕੋਲੋਂ ਕੰਪਲੇਨ ਨਹੀਂ ਗਈ ਬਰਿਆਮ ਸਿੰਘ ਜੀ ਨੇ ਬੁਲਾਇਆ ਬਰਿਆਮ ਸਿੰਘ ਜੀ ਕਹਿੰਦੇ ਸਾਨੂੰ ਵੀਡੀਓ ਦਿਖਾਓ ਕਿੱਥੇ ਹੱਥ ਲਾਇਆ ਸਾਨੂੰ ਅੱਜ ਦੀ ਵੀਡੀਓ ਦਿਖਾਓ ਕੀ ਧੀ ਭੈਣ ਪਿੱਛੇ ਆਪਦਾ ਵੀਡੀਓ ਲੈ ਕੇ ਘੁੰਮਦੀ ਆ ਗੁੰਡਿਆਂ ਦੇ ਲਈ ਸਰ ਐਮਐਲਆਰ ਕੱਟੀ ਹੋਈ ਆ ਤੁਸੀਂ ਕਹਿੰਦੇ ਹੋ ਮੈਨੂੰ ਮਿਲੇ ਨਹੀਂ ਆ ਐਮਐਲਆਰ ਕੱਟੀ ਹੋਈ ਆ ਕੀ ਇਹ ਐਮਐਲਆਰ ਦੀ ਕਾਪੀ ਤੁਹਾਡੇ ਕੋਲ ਨਹੀਂ ਆਉਂਦੀ ਹੈਗੀਆਂ ਕਾਪੀਆਂ ਜੀ ਐਮਐਲਆਰ ਦੀ ਕਾਪੀ ਮੈਨੂੰ ਦੇ ਦੇ ਸਿੱਖ ਹੋਣ ਦਾ ਖਿਮਾਜਾ ਬੁਰਦ ਰਿਹਾ ਕਿ ਸਿੱਖ ਹੋਣ ਦਾ ਅਸੀਂ ਕੀ ਕੰਪਲੇਂਟ ਦੇ ਦਈਏ ਅੱਜ ਯੂਆਈਡੀ ਨੰਬਰ ਲੱਗੇ ਹੋਏ ਆ ਕਮਿਸ਼ਨਰ ਨੂੰ ਦਿੱਤੀਆਂ ਹੋਈਆਂ ਨੇ ਅਸੀਂ ਸ਼ਾਇਦ ਡਾ ਐਮਐਲਆਰ ਕੱਟੀ ਹੋਈ ਆ ਬੇਟੀ ਦੀ ਕੀ ਜੋ ਅਸੀਂ ਨੇ ਕੰਪਲੇਂਟ ਦੇ ਦਈਏ ਇਹਨਾਂ ਨੂੰ ਇਹ ਗੁਨਾਹ ਆ ਸਿੱਖ ਹੋਣਾ ਇਹ ਮੁਲਕ ਦੇ ਵਿੱਚ ਗੁਨਾਹ ਹੋ ਗਿਆ ਸਿੱਖ ਹੋਣਾ ਸਿਰਫ ਸਿੱਖ ਹੋਣਾ ਗੁਨਾਹ ਇੱਕੋ ਹੀ ਇੱਕ ਇਹਨਾਂ ਦਾ ਅਸੀਂ ਤੁਹਾਡੇ ਨਾਲ ਇਹਦੀ ਗੱਲ ਤਾਂ ਤੁਸੀਂ ਜੀ ਜੀ ਸਾਹਿਬ ਤੋਂ ਮੈਂ ਪੁੱਛਿਆ ਕਿਸੇ ਚੀਜ਼ ਨੂੰ ਕਹਿੰਦੇ ਜੌਂਪੀ ਇੰਚਾਰਜ ਮਿਲਿਆ ਹੋਇਆ ਡਾਵਰ ਦੇ ਨਾਲ ਸੁਰਿੰਦਰ ਡਾਵਰ ਦੇ ਨਾਲ ਪੈਸੇ ਲੈ ਇਸ ਪਹੀ ਆ ਬਲਵੀਰ ਇਹੀ ਆ ਇਹ ਬੰਦਾ ਪੈਸੇ ਖਾਂਦਾ ਹੈ ਅਸੀਂ ਕਲੀਅਰ ਕਹਿੰਦੇ ਆ ਸਾਰਿਆਂ ਦੇ ਸਾਹਮਣੇ ਮੀਡੀਆ ਖੜਾ ਸਾਰਿਆਂ ਦੇ ਸਾਹਮਣੇ ਇਨਕੁਆਇਰੀ ਕੀਤੀ ਜਾਵੇ ਇਸ ਬੰਦੇ ਦੀ ਨਿਰਮਲ ਸਿੰਘ ਖਰਾਬ ਕਰ ਰਿਹਾ ਸਾਰੀ ਗੱਲ ਦਰਖਾਸਤ ਤੱਕ ਨਹੀਂ ਲਈ ਦਰਖਾਸਤ ਤੱਕ ਨਹੀਂ ਲਈ ਕਹਿੰਦੇ ਤੁਸੀਂ ਲੇਟ ਹੋ ਗਏ ਅਸੀਂ ਲੈਣੀ ਨਹੀਂ ਦਰਖਾਸਤ ਤੁਹਾਡੀ ਜਿਹੜੇ ਸਾਡੇ ਸਾਨੂੰ ਸੀਪੀ ਸਾਹਿਬ ਨੂੰ ਪਾਣੀ ਦੀ ਦਰਖਾਸਤ ਬੱਚਿਆਂ ਨੂੰ ਭਾਈ ਰਾਤ ਪੜਿਆ ਜਿਹਨੇ ਬੱਚਾ ਕੱਟਿਆ ਥਾਣੇ ਰੱਖਿਆ टांके लगी फोटो है जी सारी फते जिदा वीर ने सारी गल दस दी है पहला भी कहानी की आ ते कुछ पॉइंट आ ये मतलब जिहड़ा एक 84 जिहनू कहिंदे ना 84 जदों कांग्रेस की सरकार आउंदी आ ये दुबारा दुबारा 84 याद कराउंदी आ फिर ये कहिंदे आ वी तुसीं अलग गल करदे हो तुसीं अलग क्यों गल करदे हो जदों तुसीं सानूं गल्लां ही उदां दीआं याद कराउंदे तां फिर सानूं गल करनी पैंदी आ क्योंकि एक सिख चेहरा होण दे नाते उधर कांग्रेस की सरकार आ इधर एक सिख परिवार आ अमृतधारी परिवार आ तो वह सिर्फ उन्होंने टारगेट बनाया जा रहा तो जिहड़ा अज डेढ़ महीने के उत्तों धक्के खा रहे हैं तो एक पंजाब पुलिस का रवैया देखो किदां दा आ जिहड़ा एस एच ओ कोले इह जांदे आ अपना परचा दर्ज कराउण वास्ते पुछदा आ भी तेरी वीडियो है जिदे तेरे नाल छेड़छाड़ होई सी तेरी वीडियो है वह एड्डा बेशर्म बंदा जिहड़ा इह गल पुछ रहा भी तेरी वीडियो है जिदन तेरी धी दे नाल इदां दी कदे छेड़छाड़ होई तैनूं पुछांगा तेरी धी दी वीडियो है ओ बेशर्मा
इन्नी शर्म कर जी तू गल पुछण लग्या। उन्हां दे परचे हो जांदे ने परिवार दे उपर, जेल कट्टी जांदी आ। एम एल कट्टण तो बाद इन्हां दे नाल इन्हां नूं वीडियो पुछी जांदी आ। एदू जलील तां है, पर यह आजादी का निघ मानते हैं। जरा कहने आजादी का निघ, यह हिंदू नो माता रेता जी, इतने निघ आजादी का है। कहते पगां रुल गई थाने के, कुड़ी तरी फिरदी काम वह छुट गया। तो असी बेनती करनी चाहते हैं भी ना मजबूर करो, असी धरनिया से लाने जोगे है नहीं। असी कारोबारी लोग हाँ, काम करते हैं, किरत करते हैं, पर जो साड़ी धी भैन इदा तो भी गलबात होगा तो असी कैंडल मार्च नहीं क्ढने। असी इतने बैठा जिन्ना तक इन एफ आई आर नहीं मिलती दर्ज होती। सारे बैठे हो, असीं हाथ जोड़ के गलती मन के पैरी हाथ ला के जावांगे जिन्होंने एफ आई आर कट्टी आ। सजी गल सुजी हुई आखो, सतीश कुमार जी कहते कहते छेड़छाड़ की घटना नहीं आई, चाहते भी हादसा सारी घटना होवे। इतने असं इस चीज का साढ़े को सबूत आ, अभी कोई एवं गल करते हैं। एम एल आर की घटना देखो देखो, बेटी हाथरस की घटना तो सबक सिखो, हाथरस की घटना तो सिखो, हाथरस की घटना तो सिखो। ला पड़ो ला पड़ो ला पड़ो ला पड़ो, दोषियों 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 बेटियों का इंसाफ, बेटियों बेटियों ਰਜਿੰਦਰ ਸਿੰਘ ਆ ਜੀ, ਅਤੇ ਸਾਡੇ ਵੱਲੋਂ ਜੀ ਕੁੜੀ ਵੱਲੋਂ ਛੇੜਛਾੜ ਦਾ ਮਾਮਲਾ ਦਰਜ ਕੀਤਾ ਗਿਆ, ਜੋ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਅਤੇ ਸਾਡੇ 'ਤੇ 326 ਦਾ ਪਰਚਾ ਦਰਜ ਕੀਤਾ ਗਿਆ ਜੀ, ਜਿਸ ਵਿੱਚ ਮੇਰਾ ਛੋਟੀ ਭਤੀਜੀ ਹੈ 16 ਸਾਲ ਦੀ, ਬੇਟਾ ਹੈ 17 ਸਾਲ ਦਾ, ਅਤੇ ਉਹਨਾਂ ਦੀ ਪਰਚੇ ਦਰਜ ਕਰ ਦਿੱਤੀ ਇਹਨਾਂ ਨੇ। ਜਿਹੜਾ ਬੱਚਾ 11ਵੀਂ 'ਚ ਪੜ੍ਹਦਾ ਜੀ, ਉਹਨਾਂ ਦੀ ਪਰਚੇ ਦਰਜ ਕਰ ਦਿੱਤੀ। ਬੱਚਾ ਕਹਿੰਦਾ ਜੀ ਇੱਟ ਲੱਗਣੇ ਸਿਰ 'ਤੇ ਸ਼ਰਟ ਮੈਂ ਸਾਰ ਪਾ ਗਈ ਅਗਲੇ ਬੰਦੇ ਦੇ, ਛੱਬੀ ਲੱਗੀ ਉਹ ਕਿੱਦਾਂ ਲੱਗੀ ਛੱਬੀ ਜੀ ਇਹਨਾਂ ਨੇ ਕਿਹਾ ਜੀ ਕਹਿੰਦਾ ਕਿ ਬੰਦੇ ਦੇ ਇੱਟ ਲੱਗਣ ਨਾਲ ਛੱਤ ਜਿਹੜੀ ਸਾਰ ਪਾ ਗਈ ਜੀ, ਜਿਹੜਾ ਇਹਨਾਂ ਕੋਲ ਕੋਈ ਪਰੂਫ ਨਹੀਂ ਹੈਗਾ ਸਾਡੇ ਖਿਲਾਫ ਇਹ ਜੀ, ਪੂਰਾ ਮੱਲਾ ਬਾਹਰ ਖੜਾ। ਹੁਣ ਪਤਾ ਨਹੀਂ ਕਿਹਦੇ ਕੋਲ ਲੱਗੀ, ਇਹਨਾਂ ਦੇ ਆਪਣੇ ਬੰਦੇ ਕੋਲ ਲੱਗੀ ਹੈ, ਹੁਣ ਇਹ ਸਾਰੀ ਸਾਡੇ ਕੋਲ ਲੱਗੀ ਜੀ, ਸਾਡੇ ਖਿਲਾਫ ਕੋਈ ਪਰੂਫ ਨਹੀਂ ਹੈਗਾ। ਅਤੇ ਕਹਿ ਰਹੇ ਜੀ ਤੁਹਾਡੇ 326 ਦਾ ਪਰਚਾ ਦਰਜ ਕੀਤਾ ਗਿਆ ਜੀ, ਕਿ ਡਾਕਟਰ ਕਹਿੰਦੇ ਜਿਹੜੀ ਉਹ ਸੱਟ ਲੱਗੀ ਹੈ ਸਾ ਸ਼ਾਰ ਪਾਈ ਹੈ, ਜਿਹੜੀ ਰਿਪੋਰਟ ਬਣਾਈ ਉਹ ਵੀ ਪੈਸੇ ਦੇ ਕੇ ਬਣਾਈ ਗਈ, ਜਿਹੜਾ ਪਰਚਾ ਇਹਨਾਂ ਨੇ ਦਰਜ ਕੀਤਾ ਜੀ ਐੱਮ ਐੱਲ ਏ ਡਾਵਰ ਸਾਹਿਬ ਕਹਿਣ 'ਤੇ ਇਹਨਾਂ ਨੇ ਦਰਜ ਕੀਤਾ। ਕਾਰਵਾਈ ਇੱਕ ਤਰਫ ਹੋ ਰਹੀ ਆ, ਜੋ ਨਿਰਮਲ ਸਿੰਘ ਆ ਜੀ, ਨਿਰਮਲ ਸਿੰਘ ਨੇ ਪੈਸੇ ਖਾਧੇ ਹੋਏ ਆ, ਸਾਡੇ ਵੱਲੋਂ ਇੱਕ ਕਾਰਵਾਈ ਨਹੀਂ ਹੋ ਰਹੀ। ਜਦਕਿ ਮੇਰਾ ਡੈਡੀ ਪੰਜਾਬ ਪੁਲਿਸ ਦੇ ਵਿੱਚ ਰਹਿ ਚੁੱਕੇ ਨੇ, ਅੱਜ ਸਾਨੂੰ ਰਿਟਾਇਰ ਨੇ, ਪਰ ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ, ਫਿਰ ਇਹਨਾਂ ਨੂੰ ਕੀ ਕਹਿ ਸੀ ਕਹਿਣਾ? ਜੇ ਨਹੀਂ ਹਨ ਸਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ, ਫਿਰ ਅਸੀਂ ਆਪਣੇ ਆਪ ਨੂੰ ਕਾਨੂੰਨ ਹੱਥ ਵਿੱਚ ਲੈਣ ਲਈ ਮਜਬੂਰ ਹੋ ਜਾਵਾਂਗੇ। ਫਿਰ ਅਸੀਂ ਨਹੀਂ ਦੇਖਣਾ ਕੀ ਹੋ ਰਿਹਾ ਕੀ ਨਹੀਂ, ਚਾਹੇ ਸਾਨੂੰ ਬੰਦਾ ਕਿਉਂ ਨਾ ਮਾਰਨਾ ਪਵੇ, ਅਸੀਂ ਮਾਰ ਦੇਵਾਂਗੇ। ਮੇਰਾ ਜੀ ਹਰਵਿੰਦਰ ਸਿੰਘ ਨਾਮ ਹੈ ਜੀ। ਕਿਹੜੀ ਜਗ੍ਹਾ ਆਏ ਹੋ? ਅਸੀਂ ਸੀ ਪੀ ਸਾਹਿਬ ਦਫ਼ਤਰ ਆਏ ਹਾਂ ਜੀ ਧਰਨਾ ਲਾਉਣ ਵਾਸਤੇ। ਕਿਸ ਵਜ੍ਹਾ ਜੀ ਕੀ ਹੋਇਆ? ਵਜ੍ਹਾ ਇਹ ਹੈ ਜੀ ਕਿ ਸਾਡੀ ਭਤੀਜੀ ਹੈ ਲਵਲੀਨ ਕੌਰ, ਜਿਹਨਾਂ ਕੀ ਛੇੜਖਾਨੀ ਕੀਤੀ ਗਈ ਹੈ ਮੁਹੱਲੇ ਦੇ ਕੁਝ ਬਦਮਾਸ਼ਾਂ ਨੇ, ਅਤੇ ਪਰ ਉਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਉਲਟਾ ਸਾਡੇ 'ਤੇ ਹੀ 326 ਦਾ ਪਰਚਾ ਇਹਨਾਂ ਦਰਜ ਕੀਤਾ ਜੀ। ਇਹ ਜੀ 25/7/2007 ਨੂੰ ਜਿਹੜਾ ਜੀ ਝਗੜਾ ਕੀਤਾ ਸਾਡਾ ਮੁਹੱਲੇ ਵਾਲਿਆਂ ਨਾਲ, ਅਤੇ 27/7/2020 ਨੂੰ ਸਾਡੇ 'ਤੇ FIR ਦਰਜ ਕੀਤੀ, 326 ਦਾ ਪਰਚਾ ਦਰਜ ਕੀਤਾ ਜੀ। ਉਹ ਬੰਦੇ ਹੈਗੇ 3 ਜੀ, ਅਮਿਤ ਪਠਾਣੀਆ, ਗੌਰਵ ਢਿੰਗਲਾ ਅਤੇ ਵਿੰਕਲ, ਇਹ 3 ਬੰਦੇ ਸਾਡੀ ਭਤੀਜੀ ਨੂੰ ਤੰਗ ਕਰਦੇ ਸਨ ਜੀ। ਇਹਦੀ ਇੱਜ਼ਤ 'ਤੇ ਹੱਥ ਹੀ ਪਾਇਆ, ਇਹਦੀ MRR ਵੀ ਕੱਟੀ ਗਈ ਹੈ, ਹੈਂ ਇਹ 'ਤੇ ਆਪਣਾ ਦਰਖਾਸਤਾਂ ਵੀ ਦਿੱਤੀਆਂ ਗਈਆਂ ਇਹਦੀਆਂ, ਪਰ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ, ਸਿਰਫ ਇੱਕ UID ਨੰਬਰ ਲਾ ਕੇ ਛੱਡ ਦਿੱਤਾ ਗਿਆ, ਹੋਰ ਕੁਛ ਨਹੀਂ ਅਜੇ ਤੱਕ ਕਾਰਵਾਈ ਕੀਤੀ ਗਈ। ਕਿਹੜੇ ਥਾਣੇ ਦਾ ਮੈਟਰ ਹੈ? ਥਾਣਾ 3 ਨੰਬਰ ਡਿਵੀਜ਼ਨ ਦੀ SHO ਦਾ। SHO ਕੀ ਨਾਮ ਹੈ? SHO ਦੀ ਰਾਜਕੁਮਾਰ ਪੰਜਾਬ, ਪਰ ਰਾਜਕੁਮਾਰ IO ਜਿਹੜਾ ਹੈਗਾ ਵਾ ਉਹ ਨਿਰਮਲਜੀਤ ਸਿੰਘ ਸਾਰਾ ਕੰਮ ਕਰ ਰਹੇ ਜੀ। ਅਤੇ ਤੁਹਾਡੀ ਕੀ ਮੰਗ ਹੈ ਜੀ? ਸਾਡੀ ਇਹ ਮੰਗ ਹੈਗੀ ਕਿ ਜੋ ਵੀ ਕਾਰਵਾਈ ਇਹਨਾਂ 'ਤੇ ਬਣਦੀ ਹੈ, ਸਾਡੇ MRR ਜੋ ਕੱਟੀਆਂ ਗਈਆਂ ਵਾ ਉਹਦੇ 'ਤੇ ਕਾਰਵਾਈ ਬਣਦੀ ਹੈ, SPS ਉੱਤੇ ਕਾਰਵਾਈ ਕਰਾ ਕੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਕੀ ਨਾਮ ਹੈ ਤੁਹਾਡਾ ਜੀ? ਮੇਰਾ ਨਾਮ ਲਵਲੀਨ ਕੌਰ ਹੈ, ਮੈਂ +2 ਕਰਕੇ ਭਾਈ ਦਇਆ ਸਿੰਘ ਚੈਰੀਟੇਬਲ ਹੋਸਪਿਟਲ ਵਿੱਚ ਜੋਬ ਕਰ ਰਹੀ ਸੀ, ਠੀਕ ਹੈ। ਅਤੇ ਮੇਰੇ ਰਸਤੇ ਵਿੱਚ ਆਉਂਦੇ ਜਾਂਦੇ ਕਈ ਮੁੰਡੇ ਸੀਗੇ, ਜਿੱਦਾਂ ਕਿ ਅਮਿਤ ਪਠਾਣੀਆ, ਗੌਰਵ ਢਿੰਗਰਾ ਅਤੇ ਵਿੰਕਲ ਮੇਰੇ ਨਾਲ ਕਾਫੀ ਦੇਰ ਤੋਂ ਛੇੜਛਾੜ ਕਰ ਰਹੇ ਸੀ। ਇਹ ਮਾਮਲਾ ਮੈਂ ਕਾਫੀ ਦੇਰ ਤੋਂ ਆਪਣੇ ਘਰਦਿਆਂ ਨੂੰ ਦੱਸ ਨਹੀਂ ਰਹੀ ਸੀ, ਮੈਂ ਸੋਚ ਰਹੀ ਸੀ ਕਿ ਸ਼ਾਇਦ ਉਹ ਮੇਰੇ ਸਮਝਾਉਣ 'ਤੇ ਸਮਝ ਆਉਣਗੇ, ਲੇਕਿਨ ਉਹਨਾਂ ਨੇ ਕੋਈ ਵੀ ਮੇਰੇ ਨਾਲ ਇੱਦਾਂ ਨਹੀਂ ਮੇਰੀ ਗੱਲ ਨੂੰ ਕੋਈ ਗੌਰ ਕੀਤੀ, ਤਾਂ ਮੈਂ ਆਪਣੇ ਘਰਦਿਆਂ ਨੂੰ ਇਹ ਗੱਲ ਦੱਸੀ।
25-7-2020 ਨੂੰ ਰਾਤੀ 8:30 ਅਸੀਂ ਚਾਚੀ ਤੇ ਮੈਂ ਅਸੀਂ ਬਾਹਰ ਸੈਰ ਕਰਨ ਜਾ ਰਹੇ ਸੀ ਤੇ ਰਸਤੇ ਵਿੱਚ ਅਮਿਤ ਪਠਾਣੀਆ, ਗੌਰਵ ਢਿੰਗਰਾ ਅਤੇ ਵਿੰਕਲ ਨੇ ਸਾਡੇ ਨਾਲ ਛੇੜਛਾੜ ਕੀਤੀ, ਮੇਰੀ ਇੱਜ਼ਤ ਤੇ ਹੱਥ ਵੀ ਪਾਇਆ ਤੇ ਮੈਂ ਘਰੇ ਆ ਕੇ ਇਹ ਗੱਲ ਦੱਸ ਹੀ ਰਹੀ ਸੀ ਕਿ ਇੰਨੀ ਦੇਰ ਨੂੰ ਕਮਲ ਢਿੰਗਰਾ ਰਜਿੰਦਰ ਕੁਮਾਰ ਕਾਕੇ ਨੇ ਮੇਰੇ ਚਾਚੇ ਦੇ ਸਿਰ ਦੇ ਵਿੱਚ ਰਾੜ ਮਾਰੀ ਤਾਂ ਜੋ ਇਹ ਮਾਮਲਾ ਇੱਥੇ ਤੱਕ ਪਹੁੰਚ ਗਿਆ ਤੇ ਉਹਨਾਂ ਨੇ ਝੂਠਾ ਪਰਚਾ ਸਾਡੇ ਤੇ 326 ਦਾ ਦਰਜ ਕੀਤਾ ਹੈ ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਵਾਇਆ ਜਾਵੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਰਜਿੰਦਰ ਸਿੰਘ ਗਿਆਸਪੁਰਾ, ਅੱਜ ਅਸੀਂ ਆਏ ਹਾਂ ਜਿਹੜੀ ਬੇਟੀ ਲਵਲੀਨ ਕੌਰ ਜਿਹਨੂੰ ਕਿ 4 ਗੁੰਡਿਆਂ ਵੱਲੋਂ ਜਿਹਦਾ ਮੂੰਹ ਨੋਚਿਆ ਗਿਆ, ਉਹਨਾਂ ਕੋਲ MLR ਦੀ ਰਿਪੋਰਟ ਆ। MLR ਦੀ ਰਿਪੋਰਟ ਦੇ ਵਿੱਚ ਕਲੀਅਰ ਦਿਖਦਾ ਕਿ ਇਸ ਬੇਟੀ ਨਾਲ ਜਿਹੜੀ ਕਿ ਆਪਣਾ ਕੰਮ ਕਰਦੀ ਸੀ ਹੋਸਪਿਟਲ ਦੇ ਵਿੱਚ, ਅਤੇ ਉਹਨੂੰ ਗੁੰਡਿਆਂ ਨੇ ਘੇਰ ਕੇ ਉਹਦੀ ਇੱਜ਼ਤ 'ਤੇ ਹੱਥ ਪਾਇਆ ਔਰ ਉਹਦੇ ਨਾਲ ਛੇੜਛਾੜ ਦੀ ਘਟਨਾ ਕੀਤੀ। ਬੜੀ ਅਫਸੋਸ ਦੀ ਗੱਲ ਆ ਕਿ ਪੰਜਾਬ ਪੁਲਿਸ ਉਹਨਾਂ ਗੁੰਡਿਆਂ ਦਾ ਪੱਖ ਪੂਰਦੀ ਹੋਈ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰ ਰਹੀ ਔਰ ਜਿਹੜੀ ਹੈਗੀ ਆ ਬੇਟੀ ਜਗ੍ਹਾ ਜਗ੍ਹਾ ਧੱਕੇ ਖਾਣ ਲਈ ਮਜਬੂਰ ਆ। ਕਿਸੇ ਬੰਦੇ ਦੀ MLR ਕੱਟੀ ਜਾਂਦੀ ਹੋਵੇ ਸਭ ਤੋਂ ਪਹਿਲਾਂ ਮੈਂਡੇਟਰੀ ਆ ਕਿ FIR ਕੱਟਣੀ ਜ਼ਰੂਰੀ ਹੁੰਦੀ ਆ, ਪਰ 1.5 ਮਹੀਨਾ ਹੋ ਗਿਆ ਇਹਨਾਂ ਨੂੰ ਦਫ਼ਤਰਾਂ ਦੇ ਵਿੱਚ ਇੱਕ ਦਫ਼ਤਰ ਤੋਂ ਦੂਜੇ ਦਫ਼ਤਰ ਧੱਕੇ ਖਾਂਦਿਆਂ ਨੂੰ, ਪਰ FIR ਨਹੀਂ ਕੱਟੀ ਗਈ। ਅੱਜ ਤੁਸੀਂ ਦੇਖੋ ਕਿ ਕਾਂਗਰਸ ਪਾਰਟੀ ਦਾ ਜਿਹੜਾ ਰਾਹੁਲ ਗਾਂਧੀ ਆ ਉਹ ਹਾਥਰਸ ਦੇ ਵਿੱਚ ਜਾਂਦਾ ਜਿੱਥੇ ਬੇਟੀ ਦੇ ਨਾਲ ਧੱਕਾ ਹੋਇਆ, ਪਰ ਜਿਹੜੀ ਇੱਕ ਪੰਜਾਬ ਦੇ ਵਿੱਚ ਜਿੱਥੇ ਉਹਨਾਂ ਦੀ ਆਪਦੀ ਸਰਕਾਰ ਆ ਕਾਂਗਰਸ ਸਰਕਾਰ ਆ ਇੱਥੇ ਇੱਕ ਬੇਟੀ ਨਾਲ ਧੱਕਾ ਹੁੰਦਾ 1.5 ਮਹੀਨੇ ਤੋਂ ਉੱਪਰ ਹੋ ਗਿਆ। ਪੁਲਿਸ ਵਾਲੇ ਉਹਨਾਂ ਸਾਰੇ ਗੁੰਡਿਆਂ ਨੂੰ ਬਚਾ ਰਹੇ ਆ ਜਿਹੜੇ ਗੁੰਡੇ ਇਸ ਬੇਟੀ ਨਾਲ ਜਿਨ੍ਹਾਂ ਨੇ ਧੱਕਾ ਕੀਤਾ 1.5 ਮਹੀਨੇ ਤੋਂ ਉਹਨਾਂ ਦੀ FIR ਨਹੀਂ ਕੱਟੀ ਜਾਂਦੀ। ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਹਾਥਰਸ ਵਾਲੀ ਬੇਟੀ ਅਤੇ ਇਸ ਬੇਟੀ ਦੇ ਵਿੱਚ ਕਿੰਨਾ ਕੁ ਫਰਕ ਆ ਸਾਨੂੰ ਦੱਸਿਆ ਜਾਵੇ, ਕਿਉਂਕਿ ਜੇ ਤੂੰ ਉੱਥੇ ਜਾ ਕੇ ਬਾਅਦ ਵਿੱਚ ਇਨਸਾਫ ਦਿਵਾਉਣ ਦੀ ਗੱਲ ਕਰਦਾ ਅੱਜ ਜਿਹੜੀ ਬੇਟੀ ਜਿਹੜੀ ਮੈਂ ਸਮਝਦਾ ਕਿ ਕੱਲ ਨੂੰ ਜੇ ਇਹਦੇ ਨਾਲ ਵੀ ਇੱਦਾਂ ਦੀ ਘਟਨਾ ਹੋ ਜਾਂਦੀ ਕੀ ਅਸੀਂ ਸਿਰਫ ਮੋਮਬੱਤੀਆਂ ਲੈ ਕੇ ਚੌਂਕਾਂ ਦੇ ਵਿੱਚ ਖੜਨ ਜੋਗੇ ਹਾਂ? ਮੋਮਬੱਤੀਆਂ ਲੈ ਕੇ ਚੌਂਕਾਂ 'ਚ ਖੜਨ ਨਾਲੋਂ ਮੈਂ ਸਮਝਦਾ ਕਿ ਬੇਟੀਆਂ ਦੀ ਸੁਰੱਖਿਆ ਪਹਿਲਾਂ ਕਰਨੀ ਚਾਹੀਦੀ ਆ। ਪੰਜਾਬ ਪੁਲਿਸ ਦੀ ਡਿਊਟੀ ਆ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ ਜਿਨ੍ਹਾਂ ਦੇ ਨਾਲ ਗੁੰਡੇ ਇੱਦਾਂ ਦਾ ਕੰਮ ਕਰਦੇ ਆ ਉਹਨਾਂ ਗੁੰਡਿਆਂ ਦੇ ਉੱਤੇ FIR ਹੋਣੀ ਚਾਹੀਦੀ ਆ। ਪਰ ਅਫਸੋਸ ਆ, ਪਤਾ ਲੱਗਿਆ ਕਿ ਜੋ ਸੁਰਿੰਦਰ ਡਾਵਰ ਇੱਥੋਂ ਦਾ ਕਾਂਗਰਸੀ MLA ਉਹ MLA ਉਹਨਾਂ ਗੁੰਡਿਆਂ ਦੀ ਪਿੱਠ 'ਤੇ ਖੜਾ, ਜਿਵੇਂ ਯੋਗੀ ਦੀ ਪੂਰੀ ਸਰਕਾਰ ਉਹਨਾਂ ਗੁੰਡਿਆਂ ਦੀ ਪਿੱਠ 'ਤੇ ਖੜੀ ਆ, ਉਵੇਂ ਹੀ ਜਿਹੜਾ ਡਾਵਰ ਆ ਉਹਨਾਂ ਗੁੰਡਿਆਂ ਦੀ ਪਿੱਠ 'ਤੇ ਖੜਾ। ਅੱਜ ਅਸੀਂ ਚੇਤਾਵਨੀ ਦੇਣ ਆਏ ਹਾਂ ਕਿ ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ, ਨਹੀਂ ਤਾਂ ਪੂਰੇ ਇੱਥੇ ਲੁਧਿਆਣੇ ਦੇ ਵਿੱਚ ਇੱਕ ਵੱਡਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਸਮੁੱਚੀਆਂ ਸਿੱਖ ਜਥੇਬੰਦੀਆਂ ਔਰ ਸਮੁੱਚੀਆਂ ਪਾਰਟੀਆਂ ਨੂੰ ਲੈ ਕੇ ਜਿਹੜੀਆਂ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਰਾ ਦੇ ਰਹੀਆਂ ਨੇ। ਅੱਜ ਬੇਟੀ ਨੂੰ ਉਹਨਾਂ ਘਟਨਾ ਕਰਕੇ ਆਪਣੇ ਘਰ ਵਿੱਚ ਬੈਠਣਾ ਪੈ ਰਿਹਾ, ਉਹਨਾਂ ਨੂੰ ਆਪਣੀ ਡਿਊਟੀ ਛੁੱਟ ਗਈ ਕਿਉਂਕਿ ਰਸਤੇ ਦੇ ਵਿੱਚ ਭੇੜੀਏ ਨੋਚਣ ਲਈ ਖੜੇ ਨੇ। ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਖਿਲਾਫ਼ ਸਖ਼ਤ ਤੋਂ ਸਖ਼ਤ ਕਾਰਵਾਈ ਹੋਵੇ ਔਰ ਤੁਰੰਤ FIR ਦਰਜ ਹੋਵੇ, ਨਹੀਂ ਤਾਂ ਜਿਹੜਾ ਸਾਡਾ ਸੰਘਰਸ਼ ਆ ਹੋਰ ਵੀ ਤਿੱਖਾ ਹੋਏਗਾ। ਇੱਕ ਗੱਲ ਇਹ ਵੀ ਕਹਿਣੀ ਜ਼ਰੂਰੀ ਆ ਕਿ ਜਿਹੜੀ ਬੇਟੀ ਇਹ ਸਾਬਕਾ ਪੁਲਿਸ ਅਧਿਕਾਰੀ ਦੀ ਬੇਟੀ ਆ, ਇਹ ਸਾਬਕਾ ਪੁਲਿਸ ਅਧਿਕਾਰੀ ਦੀ ਬੇਟੀ ਆ। ਜੇ ਸਾਬਕਾ ਪੁਲਿਸ ਅਧਿਕਾਰੀ ਦੀ ਬੇਟੀ ਨੂੰ ਇਨਸਾਫ਼ ਨਹੀਂ ਮਿਲ ਸਕਦਾ ਤਾਂ ਮੈਂ ਸਮਝਦਾ ਕਿ ਹੋਰ ਕਿਸੇ ਨੂੰ ਇਨਸਾਫ਼ ਇਸ ਲੁਧਿਆਣੇ ਵਿੱਚ ਨਹੀਂ ਮਿਲ ਸਕਦਾ। ਔਰ ਇਹ ਲੁਧਿਆਣੇ ਦੀ ਪੁਲਿਸ, ਇੱਥੋਂ ਪਤਾ ਲੱਗਦਾ ਕਿ ਗੁੰਡਿਆਂ ਦੇ ਨਾਲ ਮਿਲ ਕੇ ਇੱਕ ਸਾਂਝਾ ਨੈਕਸਸ ਚੱਲ ਰਿਹਾ ਲੁਧਿਆਣੇ ਦੇ ਵਿੱਚ, ਇਹ ਨੈਕਸਸ ਤੋੜਨਾ ਜ਼ਰੂਰੀ ਆ। ਜਿੰਨੇ ਪੁਲਿਸ ਵਾਲੇ ਵੀਰ ਸੁਣ ਰਹੇ ਆ ਉਹਨਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਤੁਹਾਡੀ ਆਪਣੀ ਬੇਟੀ ਆ, ਇਹ ਸਾਬਕਾ ਅਧਿਕਾਰੀ ਦੀ ਬੇਟੀ ਆ ਜਿਹਦੇ ਨਾਲ ਧੱਕਾ ਹੋ ਰਿਹਾ, ਤੁਹਾਡੀਆਂ ਬੇਟੀਆਂ ਨਾਲ ਵੀ ਇੱਦਾਂ ਦਾ ਹੋਏਗਾ, ਕੋਈ ਤੁਹਾਡੇ ਅੱਗੇ ਨਾਲ ਵੀ ਨਹੀਂ ਖੜੇਗਾ। ਜੇ ਅੱਜ ਤੁਸੀਂ ਇਸ ਬੇਟੀ ਦਾ ਸਾਥ ਨਾ ਦਿੱਤਾ ਕੱਲ੍ਹ ਨੂੰ ਤੁਹਾਡੀ ਵਾਰੀ ਵੀ ਇਸੇ ਤਰੀਕੇ ਨਾਲ ਆਉਣੀ ਹੈ।